श्रीमान नरेंद्र मोदी जी दोबारा पहला नालों ज्यादा भी पहला नालों बहुत ज्यादा मत दे के दोबारा जनता कम्मां दे आधार ते फैसले करती है और साडा फर्ज बनता है कि जदों इस दूजे कार्यकाल का पहला साल पूरा हो गया और असीं अपने पहले साल का पूरा लेखा जोखा जनता दे विच रखीए तुहाडे माध्यम दे नाल ये पहला साल जिहड़ा दूजे कार्यकाल का पूर्ण होया ओ कार्यकाल बहुत ही निर्णायक कार्यकाल रहा। अज पूरे देश के माण चित्र के उपर जे मैं गल करा भारत देश का मान सम्मान जिहड़ा है वह वधिया है। भारत देश की भूमिका अज एक भारत देश नूं निर्णायक भारत के रूप में जाने जान लगे है, एक विकासशील भारत के रूप में जाने जान लगे है। साडा देश श्रीमान नरेंद्र मोदी जी की अगवाई दे विच सोने की चिड़िया बनने का जिहड़ा सपना सी वह ऐसा देश की दुनिया देश नूं और दुनिया नूं लगन लग रहा कि असी उस वल वध रहे। सो मैं क्योंकि पिछला जिहड़ा साल निकल रहा है वह पिछले जिहड़े पांच साल पहला कार्यकाल सी मोदी जी का उहदी शुरुआत बड़ी अच्छी हुई है। अक्सर हुंदा की है कि जदों सरकारां दे कार्यकाल पूर्ण होण लगदे ने ते चौथे पंजवें साल दे विच पिछला जो इतिहास रहा है सरकारां द्वारा लोगों दे विच जाणा हुंदा है ते उह अपना काम दी स्पीड निर्णय करन दी स्पीड उहदे विच तेजी लियांदी है। पर इह मैं इस वास्ते मोदी जी नूं वधाई देना चाहांगा कि जदों देश दी जनता ने दूजी वार उन्हां ते अपना विश्वास जताया ते मोदी जी ने पहले साल दे विच ही ऐसे फैसले किए जिहड़े कि बड़े उलझना सिंह ना सुर बने हुए सीगे। उहदे विच चाहे मैं गल करां धारा 370 इस देश दे विच जम्मू कश्मीर च खत्म करन दी, साथियों मैं तुहानूं इक अपने मन की गल जी सच्ची है वह मैं पहला शेयर करनी चाहांगा। मैं 1991 तो पार्टी के एक्टिव है और जो मैं शुरुआत के गल्लां सुनता हुंदा सी देश के नागरिकां दी आम जनता चर्चा हुंदी सी ते लोग ये गल करते सी कि देश दे विच कोई ऐसा लीडर नहीं जम्मिया जिहड़ा किसी आने वाले समय के धारा 370 नूं खत्म कर देगा। तुसीं भी मेरी सारी इस गल नाल सारे जणे सहमत होवोगे। कदे कल्पना नहीं की जा सकती सी कि धारा 370 या 35A इस देश चो खत्म हो सकती है। और सानू कहंदे हुंदे सी कि तुसी ये नारा लगांदे हैं कि जहां हुए बलिदान मुखर्जी वो कश्मीर हमारा है और धारा 370 असी खत्म करनी है, ये बिल्कुल बेमानी है। भारतीय जनता पार्टी ये कदे नहीं कर सकती। पर मैं वधाई देवांगा श्रीमान नरेंद्र मोदी जी नूं और देश के गृह मंत्री श्रीमान अमित शाह जी जिन्होंने जदों भारत देश की जनता ने उन्होंने दोबारा विश्वास जताया तो उन्होंने पहले साल के अंदर ही धारा 370 नूं खत्म किया और जम्मू कश्मीर जिहड़ी कि साडे देश का अभिन्न अंग बड़े देर तो डिस्टर्ब सी अज असीं देख रहे हैं कि उत्थे डिस्टर्बेंस खत्म हो गई है और अत्तवाद जिहड़ा है वह खत्म होने की कगार पर है। और असीं इह चर्चा करदे हुंदे सी हमेशा कि साडा एक बहुत अहम हिस्सा अहम स्टेट जिहड़ी है वह दिन प्रतिदिन डिस्टर्ब हो रही है। और मैं जिद्दन इह धारा 370 खत्म हुई मैं चार पांच बजुर्गां नूं मैनूं उन्होंने बुलाया और मैं उन्होंने अखां दे विच खुशी दे अंसू देखे कि इस देश चों धारा 370 खत्म होण दा मतलब की सी। सो एक बहुत वड्डी इह पहले साल दी अचीवमेंट है और इहदे नाल नाल एक होर बहुत वड्डा जिहड़ा साडी आस्था दे नाल जुड़िया होया मामला सी साडी श्रद्धा दे नाल जुड़िया होया मामला सी कि पूरी दुनिया दे अंदर श्री गुरु नानक
साहब का नाम लेवा संगत जिहड़ी हैगी है और खास करके पंजाब की जनता खास करके साडा जिला गुरदासपुर श्री करतारपुर साहब का जिहड़ा लांघा सीगा उत्थों दे दर्शन दीदार करने वास्ते सानू बड़ा पाकिस्तान का वीजा लैके जाने की गल हुंदी सीगी और वह लांघा खोलण की गल वो साडे देश के प्रधानमंत्री ने साडी आवाज नूं पंजाबियों की आवाज नूं सुनिया और श्री करतारपुर साहब लांघा खोलण का काम किया और मैं इस वास्ते भारतीय जनता पार्टी पंजाब वालों श्रीमान नरेंद्र मोदी जी का जिथे धन्यवाद भी करदा पूरे पंजाबियों वालों और उत्थे साडी आस्था का केंद्र साडी श्रद्धा का स्थान जिहड़ा है वह खोलण वास्ते अज पूरे देश की पंजाब की जनता जिहड़ी है वह गदगद है। सानू इस गल का माण है कि साढ़े एक साल की बहुत वड्डी अचीवमेंट है जी और ये नाल नाल एक होर मसला बड़े लंबे समय तो इस देश का सीगा वो सी मुस्लिम महिलावां वास्ते तीन तलाक जिहड़ा कि साडियां मुस्लिम महिलावां सीगियां उन्हां ते एक अत्याचार का साधन सीगा। अगर मान लो कोई चीज शौहर नूं पसंद नहीं आई पुटिया तो उस बाद तीन तलाक हो गया। सो ऐसे कलंकित कानून नूं खत्म करना भी देश के अंदर बहुत बड़ा चैलेंज सीगा और ये साडे देश के प्रधानमंत्री श्रीमान नरेंद्र मोदी जी ने उस कलंकित कानून नूं भी इस जनवरी 2020 दे विच खत्म करके देश की जनता नूं देश दीआं मुस्लिम महिलावां नूं एक बहुत बड़ा तोहफा दिता है निजात दिती हैगी है इस कलंकित कानून और ये नाल नाल सिटीजन बिल जिहड़ा हैगा उहदे विच अमिटमेंट करन दी गल हैगी। हालांकि इस देश दे कुछ विरोधी राजनीतिक दलां ने उहनू कुछ गलत पासे लिजाण दी गल कीती पर मैं समझदा कि एक बहुत वधिया निर्णय साडे देश दे प्रधानमंत्री जी ने CAA सिटीजन अमिटमेंट एक्ट जिहड़ा हैगा ਉਹ ਲਿਆਂਦਾ ਔਰ ਬਿੱਲ ਪਾਸ ਕਰਾਇਆ CAB ਦੇ ਰੂਪ ਦੇ ਵਿੱਚ ਔਰ ਅੱਜ ਜਿਹੜੀਆਂ 6 ਮਿਨੋਰਟੀ ਦੇ ਸਾਡੇ ਲੋਕ ਸੀਗੇ ਹਿੰਦੂ ਕ੍ਰਿਸਚਨ ਸਿੱਖ ਜੈਨ ਬੌਧ ਪਾਰਸੀ ਇਹ 6 ਕਮਿਊਨਿਟੀ ਦੇ ਲੋਕ ਜਿਹੜੇ ਪਾਕਿਸਤਾਨ ਅਫਗਾਨਿਸਤਾਨ ਔਰ ਬੰਗਲਾਦੇਸ਼ ਦੇ ਵਿੱਚ ਰਹਿ ਰਹੇ ਸੀਗੇ ਉੱਥੋਂ ਪੀੜਿਤ ਹੋ ਕੇ ਸਾਡੇ ਦੇਸ਼ ਦੇ ਵਿੱਚ ਆਏ ਹੋਏ ਸੀਗੇ ਉਹਨਾਂ ਨੂੰ ਇਸ ਬਿੱਲ ਦੇ ਤਹਿਤ ਨਾਗਰਿਕਤਾ ਦੇਣ ਦਾ ਕੰਮ ਜਿਹੜਾ ਪੂਰਨ ਕੀਤਾ। ਮੈਂ ਇਸ ਵਾਸਤੇ ਵੀ ਨਰਿੰਦਰ ਮੋਦੀ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ और ये नाल नाल कोई भी राजनीतिक दल अज रिजर्वेशन के मामले में छेड़न की हिम्मत नहीं कर पाता सी और एक बहुत वड्डा फैसला जिथे साडा जिहड़ा दलित समाज सी उहदे हक्कां नूं ध्यान च रखते हुए उहदे नाल किसी तरह की कोई छेड़छाड़ नहीं की पर इस देश का जनरल कैटागरी का गरीब उन्हों भी 10% रिजर्वेशन देने की गल की है। वह बिल भी पास किया है ये भी साढ़े देश वास्ते बहुत भले का काम है और देश वास्ते बड़ा अच्छा काम हुआ है। सो ऐसे अनेक फैसले ये मैं मोटे मोटे थोड़े नाल पांच फैसलों की मोटे मोटे उहदा जिक्र किया पर ऐसे बहुत अनेक फैसले जिहदे पुराने लंबे समय तो बड़े उलझे हुए सीगे वह खत्म करन दा काम किया है। और एक होर बड़ा महत्वपूर्ण फैसला साढ़े देश के प्रधानमंत्री उस केंद्र दे विच सरकार ने वो किया शायद कल्पना नहीं हो सकती सी बाबर के जमाने का एक मामला जिदे ते जदों कोई थोड़ी जी स्टेटमेंट आती सी ते पूरे देश तनाव पैदा हो जाता सी दो फिरकियां दे विच झगड़े का माहौल बन जाता सीगा। वो फैसला भगवान श्री राम का अयोध्या दे विच मंदिर निर्माण करन दी गल उहनू कोर्ट दे माध्यम दे नाल जल्दी उहदा फैसला होवे पहला इहदा रस्ता साफ कीता और जिस तरह ही कोर्ट दा फैसला आया कि अयोध्या दे अंदर भगवान श्री राम मंदिर दा निर्माण होएगा और तुरंत उहदे ते शिलान्यास उहदे निर्माण वास्ते बोर्ड दा गठन कीता और अज भगवान श्री राम दा मंदिर जिहड़ा हैगा हिंदुओं की आस्था जुड़िया हुआ स्थान हैगा उन्होंने निर्माण करने की
ਜਿਹੜਾ ਕੰਮ ਹੈ ਉਹ ਸ਼ੁਰੂ ਹੋਇਆ ਔਰ ਇਹਦੇ ਨਾਲ ਨਾਲ ਕਿਸ ਤਰ੍ਹਾਂ ਦੋ ਫਿਰਕਿਆਂ ਨੇ ਆਪਸ ਦੇ ਵਿੱਚ ਬੜੇ ਸਦਭਾਵਨਾ ਪੂਰਨ ਮਾਹੌਲ ਦੇ ਵਿੱਚ ਇਸ ਚੀਜ਼ ਨੂੰ ਮੰਨਿਆ ਵੀ ਔਰ ਅੱਜ ਦੇਸ਼ ਬਿਲਕੁਲ ਉਸੇ ਢੰਗ ਦੇ ਨਾਲ ਉਹ ਸਾਰੇ ਸਮੁਦਾਇ ਨੂੰ ਸਾਰੇ ਸਮੁਦਾਇ ਨੇ ਇਸ ਗੱਲ ਨੂੰ ਮੰਨਦਿਆਂ ਹੋਇਆ ਉੱਤੇ ਨਿਰਮਾਣ ਦਾ ਕੰਮ ਜਿਹੜਾ ਹੈ ਸ਼ੁਰੂ ਹੋਣ ਜਾ ਰਿਹਾ ਹੈਗਾ। ਸੋ ਇਹ ਬਹੁਤ ਵੱਡੀਆਂ ਅਚੀਵਮੈਂਟਸ ਜਿਹਨੂੰ ਅਸੀਂ ਸੋਚਦੇ ਸੀਗੇ, ਦੇਸ਼ ਦੀ ਜਨਤਾ ਸੋਚ ਰਹੀ ਸੀ ਕਿ ਇਹ ਚੀਜ਼ਾਂ ਨਹੀਂ ਹੱਲ ਹੋਣ ਵਾਲੀਆਂ, ਉਹਨੂੰ ਸਾਡੇ ਦੇਸ਼ ਦੇ ਜਿਹੜਾ ਮੈਂ ਸਮਝਦਾ ਵੀ ਇੱਕ ਰਸਤਾ ਸਾਫ਼ ਕੀਤਾ ਕਿ ਇਸ ਦੇਸ਼ ਦੇ ਵਿਕਾਸ ਦੀ ਰਫ਼ਤਾਰ ਜਿਹੜੀ ਹੈਗੀ ਆ ਉਹ ਤੇਜ਼ੀ ਨਾਲ ਜਿਹੜੀ ਹੈ ਉਹ ਵਧੇ ਪੂਰੇ ਵਿਸ਼ਵ ਦੇ ਅੰਦਰ। ਸੋ ਮੈਂ ਸਮਝਦਾ ਕਿ ਨਰਿੰਦਰ ਮੋਦੀ ਜੀ ਨੇ ਇਹ ਸਾਰੀਆਂ ਚੀਜ਼ਾਂ ਨੂੰ ਇਸ ਇੱਕ ਸਾਲ ਦੇ ਅੰਦਰ ਹੱਲ ਕੀਤਾ ਹੈ। ਜਦੋਂ ਲੋਕ ਇਹ ਕਹਿੰਦੇ ਹੁੰਦੇ ਸੀਗੇ ਕਿ ਦੇਖੋ ਜੀ ਭਾਰਤੀ ਜਨਤਾ ਪਾਰਟੀ ਕੇਵਲ ਨਾਰਾ ਲਗਾਉਂਦੀ ਹੈ ਪਰ ਉਹ ਜਿਹੜੀਆਂ ਗੱਲਾਂ ਕਹਿੰਦੀ ਉਹ ਪੂਰਨ ਨਹੀਂ ਕਰ ਸਕਦੀ, ਅੱਜ ਦੇਸ਼ ਦੀ ਜਨਤਾ ਦਾ ਮੈਂ ਸਮਝਦਾ ਨਰਿੰਦਰ ਮੋਦੀ ਜੀ 'ਤੇ ਵਿਸ਼ਵਾਸ ਹੋਰ ਵਧਿਆ। ਉਹ ਇੱਕੋ ਨਾਰਾ ਲੈ ਕੇ ਦੇਸ਼ ਦੇ ਅੰਦਰ ਸੇਵਾ ਕਰ ਰਹੇ ਨੇ, ਸਭ ਕਾ ਸਾਥ ਸਭ ਕਾ ਵਿਕਾਸ ਔਰ ਸਭ ਦਾ ਵਿਸ਼ਵਾਸ, ਇਹ ਜਿਹੜਾ ਸਭ ਤੋਂ ਮਹੱਤਵਪੂਰਨ ਉਹਨਾਂ ਨੇ ਤੀਜੀ ਗੱਲ ਜੋੜੀ ਹੈ ਕਿ ਸਭ ਦਾ ਵਿਸ਼ਵਾਸ ਵੀ ਅਸੀਂ ਹਾਸਲ ਕਰਨਾ ਹੈਗਾ। ਸੋ ਸਭ ਦਾ ਪੂਰੀ ਦੇਸ਼ ਦੀ ਜਨਤਾ ਦਾ ਵਿਸ਼ਵਾਸ, ਚਾਹੇ ਉਹ ਕਿਸੇ ਵਰਗ ਨਾਲ ਸੰਬੰਧ ਰੱਖਦਾ ਹੋਵੇ, ਉਹਨਾਂ ਦਾ ਵਿਸ਼ਵਾਸ ਲੈ ਕੇ ਉਹ ਨਾਲ ਨਾਲ ਚੱਲੇ। ਸਾਥੀਓ ਇੱਕ ਬੜੀ ਹੋਰ ਮਹੱਤਵਪੂਰਨ ਗੱਲ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਜਿਹੜਾ ਹੁਣੇ ਇਸ ਲੋਕਡਾਊਨ ਦੇ ਦੌਰਾਨ ਜਦੋਂ ਉਹ ਚੌਥਾ ਲੋਕਡਾਊਨ ਸ਼ੁਰੂ ਹੋਣ ਤੋਂ ਪਹਿਲਾਂ ਉਹਨੇ ਦੇਸ਼ ਦੀ ਜਨਤਾ ਨੂੰ ਸੰਬੋਧਨ ਕੀਤਾ ਸੀਗਾ, ਉਹ ਉਹਨਾਂ ਨੇ ਕਹੀ, ਮੈਂ ਉਹਨਾਂ ਦੀ ਅੱਖਾਂ ਦੇ ਵਿੱਚ ਉਸ ਟਾਈਮ ਜਦੋਂ ਮੈਂ ਸੁਣ ਰਿਹਾ ਸੀ ਖੁਦ ਉਹਨਾਂ ਦੀ ਅੱਖਾਂ ਦੇ ਵਿੱਚ ਇੱਕ ਪੂਰਨ ਵਿਸ਼ਵਾਸ ਜਿਹੜਾ ਹੈਗਾ ਪ੍ਰਧਾਨ ਮੰਤਰੀ ਦਾ ਕਿ ਕੌਨਫੀਡੈਂਸ ਇੱਕ ਹੁੰਦਾ ਉਹ ਉਹਨਾਂ ਦੀ ਅੱਖਾਂ ਦੇ ਵਿੱਚ ਮੈਨੂੰ ਨਜ਼ਰ ਆ ਰਿਹਾ ਸੀਗਾ ਜਦੋਂ ਉਹਨਾਂ ਨੇ ਗੱਲ ਕੀਤੀ ਕਿ ਇਸ ਕਰੋਨਾ ਵਰਗੀ ਮਹਾਂਮਾਰੀ ਦੇ ਵਿੱਚ ਵੀ ਅਫਸਰ ਮੈਂ ਦੇਖ ਰਹੇ ਹਾਂ। ਔਰ ਉਹਨਾਂ ਨੇ ਜਿਹੜੀ ਸਾਨੂੰ ਸਾਰੇ ਦੇਸ਼ ਦੀ ਜਨਤਾ ਨੂੰ ਕਿਨਾਰਾ ਦਿੱਤਾ ਕਿ ਭਾਰਤ ਦੇਸ਼ ਨੂੰ ਆਤਮ ਨਿਰਭਰ ਭਾਰਤ ਬਣਾਉਣਾ ਹੈ। ਮੇਰੇ ਯਾਦ ਹੈ ਜਦੋਂ 22 ਮਾਰਚ ਨੂੰ ਉਹਨਾਂ ਨੇ ਐਲਾਨ ਕੀਤਾ ਇੱਕ ਦਿਨ ਦੇ ਜਨਤਾ ਕਰਫਿਊ ਦਾ, ਔਰ ਮੈਂ ਸਮਝਦਾ ਕਿ ਦੇਸ਼ ਦੇ ਇਤਿਹਾਸ ਦੇ ਅੰਦਰ ਜੇ ਦੇਸ਼ ਦੀ ਜਨਤਾ ਨੇ ਮਹਾਤਮਾ ਗਾਂਧੀ ਜੀ ਤੋਂ ਬਾਅਦ ਕਿਸੇ ਨੇਤਾ ਦੀ ਇੱਕ ਆਵਾਜ਼ ਦੇ ਉੱਪਰ ਉਹਨਾਂ ਦਾ ਆਦੇਸ਼ ਮੰਨਣ ਦਾ ਕੰਮ ਕੀਤਾ ਉਹ ਸ਼੍ਰੀਮਾਨ ਨਰਿੰਦਰ ਮੋਦੀ ਜੀ ਹੈ, ਜਿਨ੍ਹਾਂ ਨੇ 21 ਤਰੀਕ ਨੂੰ ਰਾਤ ਨੂੰ ਆ ਕੇ ਗੱਲ ਕਹੀ ਕਿ 22 ਤਰੀਕ ਨੂੰ ਇਤਵਾਰ ਵਾਲੇ ਦਿਨ ਜਨਤਾ ਆਪਣੇ ਮਨ ਦੇ ਨਾਲ ਅੱਜ ਜਨਤਾ ਕਰਫਿਊ ਰੱਖੇਗੀ। ਔਰ ਤੁਸੀਂ ਸਾਰਿਆਂ ਨੇ ਦੇਖਿਆ ਪੂਰੇ ਦੇਸ਼ ਦੇ ਅੰਦਰ ਲੋਕਡਾਊਨ ਤੋਂ ਵੀ ਜ਼ਿਆਦਾ ਸੁੰਨਸਾਨ ਸੀ, ਸੜਕਾਂ ਖਾਲੀ ਸੀ, ਲੋਕ ਆਪਣੇ ਘਰਾਂ 'ਚ ਰਹੇ ਔਰ ਸ਼ਾਮ ਨੂੰ ਜਿਹੜਾ ਉਹਨਾਂ ਨੇ ਕਿਹਾ ਸੀਗਾ ਕਿ ਥਾਲੀਆਂ ਖੜਕਾ ਕੇ ਅਸੀਂ ਜਾਗ੍ਰਿਤੀ ਲਿਆਉਣੀ ਹੈ ਲੋਕਾਂ ਨੂੰ ਦੱਸਣਾ, ਉਹ ਵੀ ਲੋਕਾਂ ਨੇ ਕੀਤਾ। ਔਰ 22 ਤਰੀਕ ਨੂੰ ਕੇਵਲ ਦੇਸ਼ ਦੇ ਪ੍ਰਧਾਨ ਮੰਤਰੀ ਦੇ ਕਹਿਣ ਦੇ ਉੱਪਰ ਪੂਰੇ ਦਿਨ ਪੂਰੇ ਹਿੰਦੁਸਤਾਨ ਦੇ ਅੰਦਰ ਕਰਫਿਊ ਲੱਗਿਆ। ਉਸ ਤੋਂ ਬਾਅਦ ਫਿਰ ਲੋਕਡਾਊਨ ਜਿਸ ਢੰਗ ਨਾਲ ਉਹਨਾਂ ਨੇ ਸਮੇਂ ਰਹਿੰਦੇ ਕੀਤਾ, ਅੱਜ ਕਰੋਨਾ ਵਰਗੀ ਮਹਾਂਮਾਰੀ ਦੇ ਨਾਲ ਲੜਨ ਵਾਸਤੇ ਜਿਸ ਢੰਗ ਦੇ ਨਾਲ ਉਹਨਾਂ ਨੇ ਨਿਰਣੇ ਕੀਤੇ ਪੂਰੇ ਵਿਸ਼ਵ ਦੇ ਅੰਦਰ ਸ਼੍ਰੀਮਾਨ ਨਰਿੰਦਰ ਮੋਦੀ ਜੀ ਨੂੰ ਇੱਕ ਵਿਸ਼ਵ ਦੇ ਨੰਬਰ ਇੱਕ ਨੇਤਾ ਦੇ ਰੂਪ ਦੇ ਵਿੱਚ ਦੇਖਿਆ ਜਾਣ ਲੱਗਿਆ ਹੈਗਾ। ਸੋ ਮੈਂ ਸਮਝਦਾ ਕਿ ਸਾਡੇ ਕੋਲ ਅੱਜ ਉਹ ਨੇਤਾ ਹੈ, ਅੱਜ ਨਰਿੰਦਰ ਮੋਦੀ ਜੀ ਵਰਗਾ ਨੇਤਾ ਹੈ ਜਿਹੜਾ ਦੇਸ਼ ਨੂੰ ਨਹੀਂ ਪੂਰੀ ਦੁਨੀਆਂ ਨੂੰ ਗਾਈਡ ਕਰ ਰਿਹਾ, ਪੂਰੀ ਦੁਨੀਆਂ ਨੂੰ ਲੀਡ ਕਰ ਰਿਹਾ ਹੈਗਾ, ਸਾਡੇ ਵਾਸਤੇ ਬੜੇ ਗੌਰਵ ਦੀ ਗੱਲ ਹੈਗੀ ਹੈ। ਇਸ ਲੋਕਡਾਊਨ ਦੇ ਦੌਰਾਨ ਜਿੱਥੇ ਇਹ ਗੱਲ ਸਾਨੂੰ ਅੱਜ ਦਿਖ ਰਹੀ ਹੈ, ਸਾਫ਼ ਪੜ੍ਹਿਆ ਜਾ ਰਿਹਾ ਕਿ ਦੇਸ਼ ਦੀ ਅਰਥ ਵਿਵਸਥਾ ਜਿਹੜੀ ਆ ਉਹ ਗਿਰਨੀ ਹੈ, ਪਰ ਇਹਨਾਂ ਸਾਰੀਆਂ ਗੱਲਾਂ ਨੂੰ ਦਰਕਿਨਾਰ ਕਰਦਿਆਂ ਹੋਇਆਂ ਸ਼੍ਰੀਮਾਨ ਨਰਿੰਦਰ ਮੋਦੀ ਜੀ ਨੇ ਫੈਸਲਾ ਕੀਤਾ ਕਿ ਸਾਡੇ ਵਾਸਤੇ ਇਸ ਦੇਸ਼ ਦੇ ਨਾਗਰਿਕ ਦਾ ਧਿਆਨ ਰੱਖਣਾ ਜ਼ਿਆਦਾ ਜ਼ਰੂਰੀ ਹੈ, ਉਹ ਜ਼ਿਆਦਾ ਮਹੱਤਵਪੂਰਨ ਹੈ। ਔਰ ਇਸ ਦੌਰਾਨ ਮਜ਼ਬੂਰੀ ਦੇ ਵਿੱਚ ਕਰੋਨਾ ਵਰਗੀ ਮਹਾਂਮਾਰੀ ਜਦੋਂ ਫੈਲੀ ਹੈ ਉਹਦੇ ਨਾਲ ਨਿਪਟਣ ਕਰਕੇ ਜਿੱਥੇ ਲੋਕਾਂ ਨੂੰ ਬੜਾ ਕੁਛ ਸਿਖਾਉਣ ਦਾ ਕੰਮ ਕੀਤਾ, ਦੇਖੋ ਅੱਜ 2 ਮਹੀਨੇ ਬਾਅਦ ਕਈ ਤਰ੍ਹਾਂ ਦੇ ਪ੍ਰਸ਼ਨ ਵੀ ਕਰਦੇ ਨੇ ਕਿ ਜੀ ਹਜੇ ਕਿਹੜਾ ਕਰੋਨਾ ਖਤਮ ਹੋ ਗਿਆ, ਹੁਣ ਲੋਕਡਾਊਨ ਖੋਲ੍ਹਣਾ ਸ਼ੁਰੂ ਕਰਤਾ। ਅਸੀਂ ਇਸ ਗੱਲ ਦੀ ਡੂੰਘਾਈ ਨੂੰ ਸਮਝੀਏ ਕਿ ਅਗਰ ਉਹਨਾਂ ਦਿਨਾਂ ਦੇ ਵਿੱਚ ਅਸੀਂ ਪਹਿਲੇ ਦਿਨ ਤੋਂ ਲੋਕਡਾਊਨ ਨਾ ਕਰਦੇ, ਮੋਦੀ ਜੀ ਇਸ ਗੱਲ ਨੂੰ ਨਾ ਸੁਨਿਸ਼ਚਿਤ ਕਰਦੇ ਤੇ ਲੋਕਾਂ ਨੂੰ ਇਸ ਗੱਲ ਦਾ ਪਤਾ ਹੀ ਨਹੀਂ ਹੋਣਾ ਸੈਨੀਟਾਈਜ਼ਰ ਲਗਾਉਣਾ ਹੈ। ਬਹੁਤ ਦੇਰ ਦੀ ਜਨਤਾ ਜਿਹੜੀ ਹੈ ਅੱਜ ਪੜ੍ਹੀ ਲਿਖੀ ਨਹੀਂ, ਉਹਨਾਂ ਤੱਕ ਪਹੁੰਚਦਾ ਕੋਈ ਸਾਧਨ ਨਹੀਂ ਸੀਗਾ, ਪਰ ਅੱਜ ਦੇਸ਼ ਦੇ ਹਰ ਉਸ ਵਰਗ ਨੂੰ ਜਿਹੜਾ ਵਿਚਾਰਾ ਰੋਜ਼ ਦਿਹਾੜੀ ਕਰਦਾ ਜਾਂ
ਝੁੱਗੀ ਝੋਪੜੀ ਚ ਰਹਿਣ ਵਾਲਾ ਜਿਹੜਾ ਨਾਗਰਿਕ ਹੈ ਇਸ ਦੇਸ਼ ਦਾ, ਉਹਨੂੰ ਅੱਜ ਇਸ ਗੱਲ ਦਾ ਪਤਾ ਲੱਗ ਗਿਆ ਕਿ ਫੇਸ ਮਾਸਕ ਲਗਾ ਕੇ ਰੱਖਣਾ ਹੈ, ਫੇਸ ਕਵਰ ਮੂੰਹ ਢੱਕ ਕੇ ਰੱਖਣਾ ਹੈ, ਹੱਥ ਸੈਨੀਟਾਈਜ਼ ਕਰਕੇ ਰੱਖਣੇ ਹੈ ਔਰ ਸੋਸ਼ਲ ਡਿਸਟੈਂਸ ਦਾ ਧਿਆਨ ਰੱਖਣਾ ਹੈ ਤਾਂ ਕਿ ਇਸ ਕੋਰੋਨਾ ਵਰਗੀ ਮਹਾਂਮਾਰੀ ਤੋਂ ਬਚਿਆ ਜਾ ਸਕੇ। ਸੋ 2 ਮਹੀਨੇ ਦੇ ਅੰਦਰ, ਕਿਉਂਕਿ ਬਹੁਤ ਦੇਰ ਭਾਰਤ ਨੂੰ ਬੰਦ ਨਹੀਂ ਰੱਖਿਆ ਜਾ ਸਕਦਾ, ਉਹ ਕਈ ਮਾਪਦੰਡਾਂ ਦੇ ਨਾਲ ਚਾਹੇ ਹੁਣ ਹੋਰ ਵੀ ਖੋਲ੍ਹਣਾ ਸ਼ੁਰੂ ਕੀਤਾ ਪਰ ਉਹਨਾਂ ਦਾ ਹੁਣ ਵੀ ਰੋਜ਼ ਇਹ ਇਸ ਤਰ੍ਹਾਂ ਦੀ ਜਾਣਕਾਰੀਆਂ ਦਿੰਦੇ ਰਹਿੰਦੇ ਨੇ ਕਿ ਅਸੀਂ ਕਿਸ ਤਰ੍ਹਾਂ ਇਸ ਕੋਰੋਨਾ ਦੀ ਮਹਾਂਮਾਰੀ ਨਾਲ ਨਿਪਟਣਾ ਹੈਗਾ। ਪਰ ਇਸ ਕੋਰੋਨਾ ਮਹਾਂਮਾਰੀ ਦੇ ਵਿੱਚ ਵੀ ਉਹਨਾਂ ਨੇ ਬਹੁਤ ਵੱਡੀਆਂ ਵੱਡੀਆਂ ਜਿਹੜੀਆਂ ਦੇਸ਼ ਦੀ ਜਨਤਾ ਵਾਸਤੇ ਘੋਸ਼ਣਾਵਾਂ ਕੀਤੀਆਂ, ਉਹਦੇ ਵਿੱਚ ਪ੍ਰਮੁੱਖ ਸੀਗੀ ਸਭ ਤੋਂ ਵੱਧ ਕਿ ਦੇਸ਼ ਦੀ 80 ਕਰੋੜ ਜਨਤਾ ਵਾਸਤੇ ਮੈਂ ਦੁਬਾਰਾ ਕਹਿ ਰਿਹਾ, ਉਹਨਾਂ ਨੇ 3 ਮਹੀਨੇ ਦੀ ਅਨਾਜ ਦੀ ਘੋਸ਼ਣਾ ਕੀਤੀ ਬਿਲਕੁਲ ਮੁਫ਼ਤ। ਔਰ ਪੰਜਾਬ ਦੇ ਵਿੱਚ ਵੀ 1,42,00,000 ਲੋਕਾਂ ਵਾਸਤੇ ਇਹ 5 ਕਿਲੋ ਕਣਕ ਔਰ ਦਾਲ ਜਿਹੜੀ ਹੈਗੀ ਆ ਉਹ ਫ੍ਰੀ 3 ਮਹੀਨੇ ਵਾਸਤੇ ਉਹ ਦਿੱਤੀ ਗਈ ਹੈ। ਪਰ ਬੜੇ ਸ਼ਰਮ ਦੀ ਗੱਲ ਹੈ ਕਿ ਪੰਜਾਬ ਦੀ ਸਰਕਾਰ ਜਿਹੜੀ ਹੈ ਅਜੇ ਤੱਕ ਇਹ ਅੰਨ ਜਿਹੜੀ ਹੈ ਉਹਨਾਂ ਲੋਕਾਂ ਤੱਕ ਕਣਕ ਜਿਹੜੀ ਹੈ ਨਹੀਂ ਪਹੁੰਚਾ ਸਕੀ ਹੈਗੀ। 1,42,00,000 ਦਾ ਮਤਲਬ ਹੈ ਕਿ ਦੇਸ਼ ਸਾਡੇ ਪੰਜਾਬ ਦੀ ਜਿਹੜੀ ਪਾਪੂਲੇਸ਼ਨ ਹੈ ਉਹ 3.25 ਕਰੋੜ ਹੈ ਔਰ 1,42,00,000 ਜਨਤਾ ਤੱਕ ਕਣਕ ਦੇਣ ਦਾ ਮਤਲਬ ਹਰ ਦੂਜੇ ਵਿਅਕਤੀ ਨੂੰ ਕਣਕ ਮਿਲਣੀ ਹੈ। ਪਰ ਬੜੇ ਦੁੱਖ ਦੀ ਗੱਲ ਹੈ ਕਿ ਜਿਹੜੀ ਪੰਜਾਬ ਦੀ ਸਰਕਾਰ ਹੈ ਉਹ ਇਸ ਅੰਨ ਨੂੰ ਹਜੇ ਤੱਕ 10% ਵੀ ਲੋਕਾਂ ਤੱਕ ਪਹੁੰਚਾ ਨਹੀਂ ਸਕੀ ਹੈਗੀ। ਔਰ ਇਹਦੇ ਨਾਲ ਨਾਲ ਜਨਧਨ ਅਕਾਊਂਟ ਦੇ ਵਿੱਚ ਜਿੱਥੇ ਬੜੀ ਭਾਰੀ ਮਾਤਰਾ ਦੇ ਵਿੱਚ ਜਿਹੜੇ ਮਹਿਲਾਵਾਂ ਦੇ ਅਕਾਊਂਟ ਖੋਲ੍ਹੇ ਗਏ ਸੀਗੇ ਉਹਨਾਂ ਦੇ ਵਿੱਚ 20,00,000 ਮਹਿਲਾਵਾਂ ਨੂੰ 500 ਰੁਪਇਆ 3 ਮਹੀਨੇ ਵਾਸਤੇ ਪੈਣਾ ਹੈ, ਜਿਹਦੀਆਂ 2 ਕਿਸ਼ਤਾਂ ਪੈ ਚੁੱਕੀਆਂ ਹੈਗੀਆਂ 2 ਮਹੀਨੇ ਦੀਆਂ। ਔਰ ਸਾਡੇ ਪੰਜਾਬ ਦੇ ਅੰਦਰ ਵੀ ਉਹ ਲਗਭਗ ਜਨਧਨ ਅਕਾਊਂਟ ਦੇ ਵਿੱਚ 33,00,000 ਮਹਿਲਾਵਾਂ ਦੇ ਖਾਤੇ ਸੀਗੇ ਜਿਹਨਾਂ ਨੂੰ ਇਹ 500 ਰੁਪਏ ਦਾ ਲਾਭ ਮਿਲਣਾ ਹੈਗਾ 2 ਮਹੀਨੇ ਵਾਸਤੇ, ਉਹਨਾਂ ਦੇ ਅਕਾਊਂਟਾਂ 'ਚ ਪੈਸੇ ਪਾ ਚੁੱਕੇ ਹੈ। ਇਸੇ ਤਰ੍ਹਾਂ ਕਿਸਾਨ ਸਨਮਾਨ ਨਿਧੀ ਦੇ ਵਿੱਚ ਵੀ 18,00,000 ਪੰਜਾਬ ਦੇ ਕਿਸਾਨਾਂ ਨੂੰ 2,000 ਰੁਪਏ ਦੀ ਜਿਹੜੀ ਕਿਸ਼ਤ ਹੈ ਉਹ ਪਈ ਹੈਗੀ ਹੈ। ਔਰ ਇਸਦੇ ਨਾਲ ਨਾਲ ਹੀ ਉਜਵਲਾ ਯੋਜਨਾ ਦੇ ਤਹਿਤ ਪੰਜਾਬ ਦੇ ਵਿੱਚ 3,21,000 ਪਰਿਵਾਰਾਂ ਨੂੰ 3 ਮਹੀਨੇ ਵਾਸਤੇ ਗੈਸ ਸਿਲੰਡਰ ਜਿਹੜੇ ਆ ਉਹ ਮੁਫ਼ਤ ਮਿਲਣੇ ਹੈਗੇ ਆ ਜਿਹੜੇ ਗਰੀਬੀ ਰੇਖਾ ਦੇ ਨੀਚੇ ਹੈਗੇ। ਸੋ ਸਾਥੀਓ ਮੇਰੇ ਕਹਿਣ ਦਾ ਮਤਲਬ ਇਹ ਹੈਗਾ ਕਿ ਜਦੋਂ ਵੀ ਦੇਸ਼ 'ਤੇ ਚਾਹੇ ਆਪਦਾ ਹੋਵੇ ਵਿਪਦਾ ਹੋਵੇ ਚਾਹੇ ਦੇਸ਼ ਦੇ ਵਿਕਾਸ ਦੀ ਗੱਲ ਹੋਵੇ ਚਾਹੇ ਦੇਸ਼ ਦੇ ਪੁਰਾਣੇ ਜਿਹੜੇ ਮਸਲੇ ਉਲਝੇ ਹੋਏ ਸੀਗੇ ਉਹਨਾਂ ਨੂੰ ਠੀਕ ਕਰਨ ਦੀ ਗੱਲ ਹੋਵੇ ਚਾਹੇ ਦੇਸ਼ ਦੇ ਵਿਕਾਸ ਕਰਨ ਦੀ ਗੱਲ ਹੋਵੇ ਚਾਹੇ ਉਹ ਸੜਕਾਂ ਨਿਰਮਾਣ ਦੀ ਗੱਲ ਹੋਵੇ, ਅੱਜ ਜਿੱਥੇ ਜਿੱਥੇ ਚਾਹੇ ਜਿਹਨਾਂ ਪਿੰਡਾਂ 'ਚ ਹਜੇ ਤੱਕ ਬਿਜਲੀ ਨਹੀਂ ਪਹੁੰਚੀ ਸੀ ਉਹ ਪੂਰਨ 18,000 ਪਿੰਡਾਂ ਦੇ ਅੰਦਰ ਬਿਜਲੀ ਪਹੁੰਚਾਉਣ ਦਾ ਕੰਮ ਹੋਵੇ, ਉਹ ਸਾਰੇ ਕੰਮ ਅੱਜ ਨਰਿੰਦਰ ਮੋਦੀ ਜੀ ਦੀ ਸਰਕਾਰ ਜਿਹੜੀ ਹੈ ਉਹ ਪੂਰਨ ਕਰ ਚੁੱਕੀ ਹੈ ਔਰ ਪੂਰਨ ਜਿਹੜੇ ਥੋੜ੍ਹੇ ਬਹੁਤ ਰਹਿ ਗਏ ਹੈ ਉਹ ਪੂਰਨ ਕਰਨ ਜਾ ਰਹੀ ਹੈਗੀ ਹੈ। ਸੋ ਮੈਂ ਸਮਝਦਾ ਕਿ ਇਸ ਲੋਕਡਾਊਨ ਦੇ ਦੌਰਾਨ ਜਿੱਥੇ ਸਰਕਾਰ ਨੇ ਬੜੇ ਅੱਛੇ ਕੰਮ ਕੀਤੇ ਹੈ ਉੱਥੇ ਭਾਰਤੀ ਜਨਤਾ ਪਾਰਟੀ ਦੇ ਕੌਮੀ ਪ੍ਰਧਾਨ ਸ਼੍ਰੀ JP ਨੱਡਾ ਜੀ ਨੇ ਵੀ ਪੂਰੇ ਦੇਸ਼ ਦੀ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾਵਾਂ ਨੂੰ ਨਿਰਦੇਸ਼ ਦਿੱਤੇ ਕਿ ਇਸ ਲੋਕਡਾਊਨ ਦੇ ਦੌਰਾਨ ਤੁਸੀਂ ਸੇਵਾ ਕਾਰਜ ਕਰਨੇ ਹੈ ਔਰ ਲੋਕਾਂ ਨੂੰ ਜਿੱਥੇ ਤੱਕ ਜਿਨ੍ਹਾਂ ਨੂੰ ਅਨਾਜ ਨਹੀਂ ਪਹੁੰਚਦਾ ਉਹਨਾਂ ਤੱਕ ਅਨਾਜ ਪਹੁੰਚਾਉਣਾ ਹੈ, ਜਿਨ੍ਹਾਂ ਤੱਕ ਸੈਨੇਟਾਈਜ਼ਰ ਭੇਜਣ ਦੀ ਜ਼ਰੂਰਤ ਹੈ ਉੱਥੇ ਸੈਨੇਟਾਈਜ਼ਰ ਭੇਜਣਾ ਹੈ, ਜਿੱਥੇ ਮਾਸਕ ਫੇਸ ਕਵਰ ਲਗਾਉਣ ਦੀ ਜ਼ਰੂਰਤ ਹੈ ਉੱਥੇ ਫੇਸ ਕਵਰ ਭੇਜਣੇ ਹੈ। ਸੋ ਸਾਡੇ ਪ੍ਰਦੇਸ਼ ਦੇ ਪ੍ਰਧਾਨ ਸ਼੍ਰੀਮਾਨ ਅਸ਼ਵਨੀ ਸ਼ਰਮਾ ਜੀ ਨੇ ਤੁਰੰਤ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਦੇ ਪੂਰੇ ਸਾਰੇ ਯੂਨਿਟ ਨੂੰ ਨੀਚੇ ਤੱਕ, ਅੱਜ ਸਾਡੇ ਨਾਲ ਜ਼ਿਲ੍ਹਾ ਪ੍ਰਧਾਨ ਜੀ ਪਰਮਿੰਦਰ ਗਿੱਲ ਜੀ ਬੈਠੇ ਨੇ ਮੇਰੇ ਨਾਲ, ਜ਼ਿਲ੍ਹੇ ਦੇ ਪ੍ਰਭਾਰੀ ਅਨਿਲ ਰਾਮਪਾਲ ਜੀ ਬੈਠੇ ਨੇ, ਪੂਰਵ ਪ੍ਰਧਾਨ ਬਾਲ ਕਿਸ਼ਨ ਮਿੱਤਲ ਜੀ ਬੈਠੇ ਨੇ, ਸਾਡੇ ਕਿਸਾਨ ਮੋਰਚਾ ਦੇ ਪ੍ਰਧਾਨ ਵਿਕਰਮ ਜੀ ਪੰਜਾਬ ਦੇ ਵਿਕਰਮ ਚੀਮਾ ਜੀ ਬੈਠੇ ਨੇ, ਕਿਸਾਨੀ ਨਾਲ ਸੰਬੰਧਿਤ ਨੇ ਚੀਮਾ ਜੀ ਬੈਠੇ ਨੇ, ਚਾਵਲਾ ਜੀ ਬੈਠੇ ਨੇ, ਸਾਰੀ ਲੀਡਰਸ਼ਿਪ ਬੈਠੀ ਹੈ। ਸੋ ਮੇਰਾ ਇਹ ਕਹਿਣਾ ਹੈਗਾ ਕਿ ਇਹ ਸਾਰੇ ਲੋਕ ਜਦੋਂ ਇਹ 2 ਮਹੀਨੇ ਦਾ ਲੋਕਡਾਊਨ ਦੇ ਦੌਰਾਨ ਪਿਛਲੇ ਜਿਹੜੇ ਨਿਕਲੇ ਨੇ ਇਹਨਾਂ ਨੇ ਸੇਵਾ ਕਾਰਜਾਂ ਦੇ ਵਿੱਚ ਲੱਗੇ ਰਹੇ ਨੇ ਔਰ ਪੰਜਾਬ ਦੇ ਵਿੱਚ ਤੁਸੀਂ ਬਿਲੀਵ ਕਰੋਗੇ ਕਿ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੇ 1,67,00,000 ਪੈਕਟ ਬਣਾ ਕੇ ਬਣੇ ਹੋਏ ਪੈਕਟ ਬਣਾ ਕੇ ਉਹ ਪੂਰੇ 2 ਮਹੀਨੇ ਦੇ ਦੌਰਾਨ ਵੰਡੇ ਨੇ ਔਰ ਇਹ ਵਿੱਚ 4-5 ਦਿਨ ਤਾਂ ਆਂਕੜਾ 8,00,000 ਤੋਂ ਵੀ ਉੱਪਰ ਪਰ ਡੇ ਦਾ ਹੋ ਗਿਆ ਸੀਗਾ। ਸੋ ਮੈਂ ਇਸ ਵਾਸਤੇ ਭਾਰਤੀ ਜਨਤਾ ਪਾਰਟੀ ਦੇ ਸਾਰੇ ਕਾਰਜਕਰਤਾਵਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਤੁਸੀਂ ਐਸਾ ਸੇਵਾ ਕਾਰਜ ਕੀਤਾ। ਉਹਦੇ ਨਾਲ ਨਾਲ ਹੀ 2,60,000 ਮੋਦੀ ਕਿੱਟਾਂ ਜਿਹਦੇ ਵਿੱਚ ਸੁੱਕਾ ਰਾਸ਼ਨ, ਕਣਕ, ਚਾਵਲ, ਤੇਲ, ਚਾਹ ਪੱਤੀ ਅਤੇ ਹੋਰ ਸਮੱਗਰੀ ਜਿਹੜੀ ਸੀਗੀ ਉਹ ਕਣਕ ਦਾ ਆਟਾ ਪਿਸਿਆ ਹੋਇਆ ਆਟਾ ਉਹ ਸਾਰੀਆਂ ਇੱਕ ਕਿੱਟ ਬਣਾ ਕੇ ਜਿਹਨੂੰ ਮੋਦੀ ਕਿੱਟ ਦਾ ਨਾਮ ਦਿੱਤਾ, ਐਸੀਆਂ 2,60,000 ਪਰਿਵਾਰਾਂ ਨੂੰ ਹਫ਼ਤੇ ਦਾ 10 ਦਿਨ ਦਾ 15 ਦਿਨ ਦਾ ਭੋਜਨ ਰਾਸ਼ਨ ਜਿਹੜਾ ਹੈ ਉਹ ਪ੍ਰੋਵਾਈਡ ਕੀਤਾ ਗਿਆ ਪੂਰੇ ਪੰਜਾਬ ਦੇ ਅੰਦਰ। ਔਰ ਇਹਦੇ ਨਾਲ ਨਾਲ ਹੀ
67,000 ਲੋਕਾਂ ਨੂੰ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੇ ਪ੍ਰੇਰਿਤ ਕੀਤਾ ਕਿ ਉਹ ਪੀਐਮ ਕੇਅਰ ਦੇ ਅੰਦਰ ਆਪਣਾ ਕੁਛ ਨਾ ਕੁਛ ਯੋਗਦਾਨ ਪਾਵੇ ਜਿਹੜਾ ਜਿਹੜਾ ਕਿ ਜਿਹੜੀ ਅਮਾਊਂਟ 4.25 crore ਤੋਂ ਉੱਪਰ ਬਣਦੀ ਹੈਗੀ ਹੈ 67,000 ਕਾਰਜਕਰਤਾ ਨੂੰ ਇਸ ਵਾਸਤੇ ਪ੍ਰੇਰਿਤ ਕੀਤਾ ਇਹਦੇ ਨਾਲ ਹੀ ਇੱਕ ਐਪ ਜਿਹੜੀ ਭਾਰਤ ਸਰਕਾਰ ਵੱਲੋਂ ਸ਼ੁਰੂ ਕੀਤੀ ਹੈ ਆਰੋਗਿਆ ਸੇਤੂ ਐਪ ਉਹਦੇ ਵਿੱਚ ਵੀ 4,35,000 ਲੋਕਾਂ ਨੂੰ ਪ੍ਰੇਰਨਾ ਦੇ ਕੇ ਆਰੋਗਿਆ ਸੇਤੂ ਐਪ ਡਾਊਨਲੋਡ ਕਰਵਾਉਣ ਦਾ ਕੰਮ ਕੀਤਾ ਔਰ 7.25 lakh ਮਾਸਕ ਬਣਾ ਕੇ ਸਾਡੇ ਮਹਿਲਾ ਮੋਰਚਾ ਦੀ ਟੀਮ ਨੇ ਔਰ ਸਾਰੀ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਦੀ ਟੀਮ ਨੇ 7.25 lakh ਨਾਲੋਂ ਜ਼ਿਆਦਾ ਮਾਸਕ ਬਣਾ ਕੇ ਜਿਹੜੇ ਆ ਲੋਕਾਂ ਦੇ ਅੰਦਰ ਵੰਡੇ ਹੈ ਸੋ ਮੈਂ ਸਮਝਦਾ ਕਿ ਇੱਕ ਪ੍ਰੇਰਨਾ ਹੈਗੀ ਹੈ ਇਹ ਸਾਨੂੰ ਮੋਦੀ ਜੀ ਨੇ ਸਿਖਾਇਆ ਭਾਰਤੀ ਜਨਤਾ ਪਾਰਟੀ ਨੇ ਸਿਖਾਇਆ ਕਿ ਇਹ ਜਦੋਂ ਐਸੀ ਬਿਪਤਾ ਦੇਸ਼ ਤੇ ਪੈਣੀ ਹੈ ਤੇ ਭਾਰਤੀ ਜਨਤਾ ਪਾਰਟੀ ਆਪਣੀ ਜੇਬ ਦੇ ਵਿੱਚੋਂ ਵੀ ਖਰਚਾ ਕਰਕੇ ਜਾਂ ਲੋਕਾਂ ਦੇ ਸਹਿਯੋਗ ਤੋਂ ਕੁਛ ਨਾ ਕੁਛ ਇਕੱਤਰਿਤ ਕਰਕੇ ਜਿਹੜਾ ਹੈ ਉਹ ਜਿੱਥੋਂ ਜਿਹਨਾਂ ਨੂੰ ਜ਼ਰੂਰਤਮੰਦ ਲੋਕਾਂ ਤੱਕ ਪਹੁੰਚਾਉਣ ਦਾ ਕੰਮ ਕਰਨਾ ਉਹ ਵੀ ਸਾਡੇ ਭਾਰਤੀ ਜਨਤਾ ਪਾਰਟੀ ਨੇ ਕੀਤਾ ਸੋ ਮੈਂ ਸਮਝਦਾ ਕਿ ਇੱਕ ਬਹੁਤ ਹੀ ਅੱਛਾ ਜਿਹੜਾ ਸਾਲ ਹੈ ਉਹ ਮੈਂ ਸਮਝਦਾ ਕਿ ਉਹ ਹਿੰਦੁਸਤਾਨ ਵਾਸਤੇ ਭਾਰਤ ਦੀ ਜਨਤਾ ਵਾਸਤੇ ਪੰਜਾਬ ਦੀ ਜਨਤਾ ਵਾਸਤੇ ਰਿਹਾ ਮੈਂ ਇੰਨੀ ਗੱਲ ਤੁਹਾਡੇ ਵਿੱਚ ਰੱਖਣੀ ਚਾਹੁੰਦਾ ਸੀ ਹਾਂ ਇੱਕ ਹੁਣ ਨਵਾਂ ਜਿਹੜਾ ਅਚੀਵਮੈਂਟ ਹੋ ਰਹੀ ਹੈ ਕਿ ਦਿੱਲੀ ਕਟੜਾ ਸੜਕ ਜਿਹੜੀ ਹੈਗੀ ਹੈ ਉਹ ਜਿਹੜਾ ਉਹ ਵੀ ਪਾਸ ਹੋ ਗਿਆ ਹੈਗਾ ਉਹ ਵੀ ਇੱਕ ਬਹੁਤ ਵੱਡੀ ਅਚੀਵਮੈਂਟ ਸਾਡੇ ਪੰਜਾਬ ਵਾਸਤੇ ਜਿਹੜੀ ਉਹ ਭਾਰਤ ਸਰਕਾਰ ਦੀ ਔਰ ਮੋਦੀ ਸਰਕਾਰ ਦੀ ਹੈਗੀ ਹੈ ਉਹਨੂੰ ਵੀ ਵਿੱਚ ਕੱਢ ਲਓ ਮੈਂ ਇਹਦੇ ਵਾਸਤੇ ਵੀ ਮੋਦੀ ਜੀ ਦਾ ਔਰ ਨਿਤਿਨ ਗਡਕਰੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਇੱਕ ਬਹੁਤ ਵੱਡੀ ਜਿਹੜੀ ਜ਼ਰੂਰਤ ਸੀਗੀ ਖਾਸ ਕਰਕੇ ਪੰਜਾਬੀਆਂ ਦੀ ਬੜੇ ਸ਼ੋਰਟ ਪੀਰੀਅਡ ਦੇ ਅੰਦਰ ਅਸੀਂ ਹੁਣ ਦਿੱਲੀ ਪਹੁੰਚਿਆ ਕਰਾਂਗੇ 3 ਘੰਟੇ ਦੇ ਵਿੱਚ ਇੱਕ ਬਹੁਤ ਵੱਡਾ ਕੰਮ ਜਿਹੜਾ ਹੈਗਾ ਸਾਨੂੰ ਮਿਲਿਆ ਹੈਗਾ ਇਹਦੇ ਵਾਸਤੇ ਵੀ ਮੈਂ ਸ਼੍ਰੀਮਾਨ ਨਰਿੰਦਰ ਮੋਦੀ ਜੀ ਦਾ ਔਰ ਸਾਡੇ ਦੇਸ਼ ਦੇ ਜਿਹੜੇ ਪ੍ਰਧਾਨ ਮੰਤਰੀ ਨੇ ਸ਼੍ਰੀਮਾਨ ਨਿਤਿਨ ਗਡਕਰੀ ਜੀ ਦਾ ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਇੰਨੀ ਮੈਂ ਗੱਲ ਕਹਿਣੀ ਸੀ ਬਹੁਤ ਬਹੁਤ ਧੰਨਵਾਦ ਜੀ ਸਰ ਭੇਜ ਰਿਹਾ ਬਸ ਸਰ ਥੋੜ੍ਹੀ ਹੋਰ ਭੇਜ ਰਿਹਾ